بسم اللہ الرحمن الرحیم. اللہم کن لولیک الحجت ابن الحسن علیہ السلام صلواتک علیہ وعلی آبائہ فی ہذہ الساعت وفی کل ساعت ولیا وحافظا وقائدا وناصرا ودلیلا وعینا حتا تسکنہ ورزقتو ان وتمتعہ فیہا طویلا. یا رب محمد و آل محمد، یا کاشف الکرب عن وجہ الحسین علیہ السلام، اکشف کربی و کرب المومنین بحق اخیک الحسین علیہ السلام. یا باب الحوائج، یا حجاب ام المصائب، یا ابا الفضل العباس علیہ السلام. میرا اللہ بے حق جناب سیدہ مجلس اذان قبول فرما. ذکر پاک تمام احباب دا ایک ایک لمحہ عبادت شمار فرما. بانیان مجلس، بانیان صفے اعضا، میرے بھائیاں دے رزق مال جان اولاد وچ وسعت عطا فرما. جڑے بیٹھے ان سارے نو بلند آواز نال آمین آکھن دی توفیق عطا فرما. دعا ہے کہ نادہ خالق بانیان دے جتنے مرحومین دار فانی تو ٹر گئے، مالک درجات بلند فرما. آخری دعا ہے، ہر شیعہ سنی ازادار، ہر ماتمی تے واجب ہے، جتنے دست دعا بلند ہو سگن، جتنی بلند امین آگ سگو، مالک مشکل وقت نازک دورے ہاتھی برحق حجت دوران امام العصر امام زمن دا جلد ظہور فرما. رب صلی علی محمد و آل محمد، صلوات بر محمد. نعرہ تکبیر، سب بولو نعرہ تکبیر. اللہ اکبر. نعرہ رسالت، یا رسول اللہ. نعرہ حیدری، یا علی علیہ السلام. 16,000 قرآن دے ختم دے ثوابے، میرے بادشاہ علی دا ایک دفعہ نا چاوان. کسے بندے سبحان اللہ کہے تے کسے بندے سر ہلے. چاچا میں ناول نہیں کھڑا پڑدا. صاحب بہار علامہ محمد باقر مجلسی روایت نقل کیتی ہے 6ویں امام تو، بھئی بادشاہ فرمایا جڑا بندہ میرے دادی علی دا نا ایک دفعہ چاوے، یعنی او آکھے یا علی، امام فرمایا یا علی دی یہ پیچھے ختم ہوں دے، یہ اللہ ہوں دے نام اعمال وچ 16,000 قرآن دے ختم دا ثواب درج کر دے. ملہ دے پڑے ہوئے نہیں، یا 6ویں امام پڑے ہو سن، یا میرے دادے علی پڑے ہو سن. ہاں تو چاہے دری کو غلطی سمجھ آئیے بھائی جان میرے پاس، میں بالکل میرا گھر ہے بانی ہومن دی حیثیت وچ میں حاضر ہاں. میں حاضری لواں نہیں، حاضری لمبا نہیں پڑھنا، میرے بعد میرے بزرگاں پڑھنے تے چلو میری حاضری لگ جاوے. توجہ ہو گئی سارے بھائیاں دی؟ ایک جملہ میں پڑھنے، سادات دی غربت دا جیندہ ذہن حاضر ہے اس وقت میری بات ہے، جیندہ سجے کھبے خیال ہے اوندہ اپنا مقدر ہے. خاندان اہل بیت جترائے دیاں ایسیاں گزرین جنہ موت وستے دعا منگی، بھلا ہوئے جنہ. میں کیا کہے چاچا، خاندان اہل بیت ترائے دیاں ایسیاں گزرین جنہ موت وستے دعا منگی، زندگی وستے نہیں. عمر 100 سال بھی ہو بنجے نا بندے دی، بندہ بیمار ہوئے وہ بھی موت نہیں منگدا، وہ بھی لوگ انواں دے دعا کرو اللہ میں صحت دے وے. پتہ نہیں کتنا مارے مسلمانہ محمد دی دینوں،
ٹالی والے عمر فقط 18 سال آئی دعا موت واسطے بیٹھی آئے کریں جڑا مکانی بن کے آئے بسم اللہ چاچا میں بسم اللہ کراں پہلی دھی محمد دی عمر کتنی 18 سال میں ممبر تے کھڑو کے ٹالی والے وعدہ پہ کردا جڑا حاضر بیٹھے تیری ہنج دا میں سید زامن جی زین میرے پاسے تو 70 ایڈی وڈی آکھن لگا نمازی بندے بیٹھے میری مجلس سے چاچا ہر نمازی نماز پڑھ کے دعا منگ دے نا بولو منگ دی ہو نا دعا دو ہی طریقے دعا منگن دے تیسرا طریقہ ہی کوئی نہیں یہ ہاتھ جوڑ کے یہ ہاتھ کھول کے انجے گل ہے تیسرا طریقہ کوئی نہیں لیا قرآن میں سر تے چا کے جملہ پیادا ٹالیا لیا مینو قرآن دی قسم ہے شہر آئی مدینہ ویڑا آئی علیدہ پیشی دیگر دی نماز پڑھ کے مسلے تے بے کے حسین دی اماں انج دعا بیٹھی نہیں آیا وہ بندہ مجلے سے جہد منہ جو ہے نکلی ایک ہاتھ پاسے تے آئی ایک دعا تو بلند کر کے پیا دی اللہ مینوں موت دے ہوں میں تھک پیا مرحبا اتنی تو دیر لگتی ہے مومن دی ہائے کرن تے بھلا ہوئی مکہندا پیا جی بات لمبی کردا ہی نہیں وقت ہی کوئی نہیں پہلی دھی محمد دی عمر 18 سال دعا موت دی دو جی دھی علی دی عمر 53 سال یا 57 سال دعا موت دی کتھے منگی اس ملک دا نام ہے شام شہر ہے دمشق 900 کرسی ہے کمینے دی تے آدھ وچ کھڑی آئی انجو علی دی ترائے گھنٹے گزرے 6 گزرے یا 9 گزرے مختلف روایات ہیں میں مدینہ سیدہ ایک جگہ گجرات وچ میں اتھے 70 کھڑا پڑھ دوں ایک سید ہے نظر حسین شاہ انہوں دا نام ہے اللہ تعالیٰ زندگی دراز کرے وہ میں آکھے نا بھائی 3 گھنٹے یا 6 گھنٹے یا 9 گھنٹے مختلف روایتن وہ سید اٹھے تھے منہ تے ماتم کر کے دیو شفقت شاہ چھوڑ گھنٹے نو باویں ایک منٹ ہی کھلوتی ہے کھلوون والی ہائی وہ نائی جڑی بابے دے سامنے نائی آتی بلا ہوئی جولی بلا میں وین دے کری مک گئی ہے میری تمہید پہلی تھی محمد دی 9 گھنٹے گزرے نے اس کتے بکواس کیتے شمرو بی بی کون ہے جڑی آدھی میں بابے دا خطبہ پڑھنے اس حرامزادے انگل چاہی اشارہ کیتا اشارے تے پئی اکبر دے پالن والی ماں دی نگاہ بھوانے دے گردو نوالے ہو جی میں کھڑی آئی نا اتھائیں کڑی آلے ہاتھ دعا دے بلند کیتے تے رو رو کہ بھئی آدھی اللہ میں نو موت دے بے غیرت نال میں آلیا نو بولنا نہ پوے مرحبا بھلو بھل جوڑا ہے بس تیرا ذہن تیار ہو گیا میں ایک وین پہ کرتا پہلی دھی محمد دی دو جی دھی علی دی ہن ہائے کرو تے بھاویں نہ کرو ہن میں تواتھو پوچھدا تساں دساؤ تری جی دھی کہندی جی حسین دی بھلا وی چاچا دیاں دے پردیو نہیں تری جی دی حسین دی عمر 4 سال ٹر دی سوٹیاں دی تے اللہ مان بھلا وی شالہ دیاں دے پردیو نہیں عمر فقط 4 سال ٹر دی سوٹیاں دی ٹیک ایک لفظ میں ہو رہا تھا وہ دے بعد فوراً وین بزرگ مداح خان چاچا بزرگ جڑے قبر ستے پے نا قبر آرام پہ کر دین وہ ایک جملہ بوں پڑ دین بزرگ آدھے ہیں بھائی عجیب مقدر ہائی پیو تے دھی دا کیویں بزرگ آدھے ہیں دھی ملن گئی پیو دی مک گئی پڑھدے ہیں نا جی نہائے نہیں کیتی سر تا ہلاو پڑھدے ہیں نا بزرگ بھائی کربلا دا محرم والے دہاڑے گھوڑیاں چوں لنگدی دھی ملن گئی پیو دی مگ گئی تے جے شام وچ پیو ملن آیا تو امیر ہیں تو ہائے بھی نہیں کر سکتا حسین دی دھی دی غربت جے شام وچ پیو ملن آیا ود دھی دی مگ گئی مضمون دے میں پہلے کہ وقت نہیں ادھا میں پڑھ لے ادھا میں ہور پڑھنا ہے ختم اپنے بزرگاں دے حوالے ممبر پہ کردا سادات گہرے سادات اتنا روندی آئی زندان شام وچ حسین دی دھی
ਦਰੋ ਦੀ ਵਾਰ ਹੱਲ ਵੈਂਦੀ ਹੈ। ਸਜਾ ਦਾਦਾ ਕਿਉਂ ਰੋਂਦੀ ਹੈ? ਬਾਬੇ ਵਾਸਤੇ ਸਿੱਖਦੀ ਵਧੀ ਹੈ। ਸਜਾਦ ਕਦੀ ਹੋਵੇ ਆ ਨਾ ਮੈਨੂੰ ਬਾਬਾ ਮਿਲ ਪਵੇ ਆ। ਚਲੋ ਹੋਰ ਹੋਰ ਕਰੀਬ ਆ ਗਏ। ਨਹੀਂ ਪੜਦਾ ਸਜਾਦ ਵੇਣ ਵਾਸਤੇ ਬਾਬੇ ਦਾ ਸਰ ਮੰਗਿਆ ਕਿਵੇਂ? ਇਹ ਵੀ ਨਹੀਂ ਪੜਦਾ। ਅੱਛਾ ਭੱਲਾ ਵੀ ਚਾਚਾ ਧੀਆਂ ਦੇ ਪਰਦੇ ਹੋਣੇ, ਮੈਂ ਬਿਸਮਿਲਾ ਕਰਾਂ ਸ਼ਾਲਾ ਧੀਆਂ ਦੇ ਪਰਦੇ ਹੋਣੀ। ਇਹ ਨਹੀਂ ਪੜਦਾ ਜੀ ਕਿਵੇਂ ਸਰ ਮੰਗਿਆ? ਨਹੀਂ ਪੜਦਾ ਇਸ ਹਰਾਮਜ਼ਾਦੇ ਗਰੀਬ ਹੁਸੈਨ ਦਾ ਸਰ ਚਾਇਆ ਕਿਵੇਂ? ਇਹ ਵੀ ਨਹੀਂ ਪੜਦਾ ਇਮਾਮੇ ਸੱਜਾ ਦੇ ਹੱਥਾਂ 'ਤੇ ਆਇਆ ਕਿਵੇਂ? ਇਹ ਵੀ ਨਹੀਂ ਪੜਦਾ ਇਹ ਜ਼ਿੰਦਾਨ ਦੇ ਵਹਿੰਦਿਆਂ ਤਾਈਂ ਪਿਓ ਅਤੇ ਪੁੱਤਰ ਦੀਆਂ ਗੱਲਾਂ ਕਿਹੜੀਆਂ ਕਿਹੜੀਆਂ ਹੋਈਆਂ। ਤੁਸੀਂ ਕਦੀਮੀ ਆਜ਼ਾਦਾਰ ਹੋ, ਇਹ ਸਾਰੀਆਂ ਗੱਲਾਂ ਤੁਸੀਂ ਸਾਡੇ ਜ਼ਿਹਨ 'ਚ ਮਹਿਫੂਜ਼ ਨੇ। ਇਹ ਹੱਕਲ ਮਾਰ ਜ਼ਿੰਦਾਨ ਦੇ ਦਰ 'ਤੇ ਸਕੀਨਾ ਸਿੱਕਦੀ ਆਵੇ ਨਾ। ਉੱਠੀ ਮੈਂ ਬਾਬੇ ਦਾ ਸਰ ਲੈ ਆਇਆ ਆਦੀ ਸਜਾਦ, ਬਾਬੇ ਦੇ ਸਰ ਮੈਂ ਪਿੱਛੇ ਹੱਥਾਂ 'ਤੇ ਵੀ ਚੈਸਾਂ, ਹਾਂ ਨਾਲ ਵੀ ਲੈਸਾਂ, ਬਾਬੇ ਦੇ ਲੱਭਾ 'ਤੇ ਬਹੁਤ ਸਹੀ ਦੇਸਾਂ। ਇਹ ਗੱਲ ਤਾਂ ਦੱਸਾਂ, ਇਹ ਪੁੱਛ ਮਾਸੂਮਾ ਆਦਿ ਮੈਨੂੰ ਅੱਲਾ ਦੇ ਨਾਂ 'ਤੇ ਦੱਸਾਂ, ਇਹ ਜਿਹੜਾ ਇੱਥੇ ਮਰੇ ਉਹ ਦਫਨ ਕਿੱਥੇ ਆਉਂਦੇ? ਮੈਂ ਤਾਂ ਪਹਿਲੇ ਆਖਿਆ ਉਹ ਬੰਦਾ ਆਇਆ ਹੀ ਨਹੀਂ, ਜਿਹਦੇ ਮੂੰਹ 'ਚੋਂ ਆਏ ਨਹੀਂ ਨਿਕਲੀ। ਜਿਹੜਾ ਇੱਥੇ ਕੈਦੀ ਜ਼ਿੰਦਾਨ 'ਚ ਮਰ ਵੈਂਦੇ ਉਹ ਦਫਨ ਕਿੱਥੇ ਆਉਂਦੇ? ਮੇਰਾ ਮੇਰਾ ਟੋਪੀ ਲਹਾ ਚਾ ਮਤ ਤੇਰੇ ਪਾਸੇ ਨਾਲ ਸ਼ਾਮ ਦਾ ਕੈਦੀ ਬੈਠਾ ਹੋਵੇ, ਜਿਹੜਾ ਇੱਥੇ ਮਰੇ ਉਹ ਦਫਨ ਕਿੱਥੇ ਆਉਂਦੇ? ਫਰਮਾਇਆ ਨਾ ਨੇ ਮੁਹੰਮਦ ਦੀ ਸ਼ਰੀਅਤ ਦਾ ਹੁਕਮ ਹੈ ਆਪਣੇ ਮਈਅਤ ਕਰੀਬੀ ਕਬਰਿਸਤਾਨ 'ਚ ਜਿਹੜਾ ਨੇੜੇ ਹੋਵੇ ਨਾ ਉਸ ਹੀ ਦਫਨ ਕਰੋ। ਸਜਾਦ ਇਹ ਵੀ ਤਾਂ ਨਾ ਨੇ ਮੁਹੰਮਦ ਦੀ ਸ਼ਰੀਅਤ ਇਜਾਜ਼ਤ ਦਿੰਦੀ ਨਹੀਂ ਵੀ ਆਪਣੇ ਮਈਅਤ ਅਮਾਨਤ ਵੀ ਰੱਖ ਸਕਦੇ ਹੋ। ਭੱਲਾ ਵੀ ਭੱਲਾ ਵੀ ਮਾਰਫਤ ਵਾਲੇ ਲੋਕ ਬੈਠੇ ਹੋ ਯਾਰ ਮਜਲਿਸ 'ਚ, ਨਾਨੇ ਦੀ ਸ਼ਰੀਅਤ ਇਜਾਜ਼ਤ ਦਿੰਦੀ ਹੋ ਨਾ, ਅਮਾਨਤਨ ਕਬਰਾਂ ਬਣਨੀ ਪੈਂਦੀਆਂ? ਹਾਂ ਸੱਯਦ ਆਦੇ ਹਾਂ ਬਣ ਤਾਂ ਪੈਂਦੀ, ਤੂੰ ਕਿ ਚਾਹੀ ਅੱਜ? ਸਜਾਦ ਮੈਂ ਤੇਰੀ ਗਰੀਬ ਭੈਣ, ਮੈਨੂੰ ਪਤਾ ਹੈ ਅੱਜ ਰਾਤ ਮੇਰੀ ਜ਼ਿੰਦਗੀ ਦੀ ਆਖਰੀ ਰਾਤ ਹੈ, ਮੈਂ ਟੁਰ ਜਾਣਾ, ਮੇਰੀ ਕਬਰ ਭਾਵੇਂ ਥਾਈ ਬਣਾਵੇਂ ਮਗਰ ਨੀਅਤ 'ਚ ਕਰੇ ਅਮਾਨਤ ਸਮਝ ਕੇ, ਅਤੇ ਜਿੱਦਾਂ ਕੈਦਾਂ ਛੁੱਟਣੀ ਨਾ। ਯਾਰ ਕੋਈ ਤਾਂ ਛੋਟੀਆਂ ਧੀਆਂ ਵਾਲਾ ਮਜਲੇ ਸੇਚਾ ਬੇਟਾ ਸਜਾਦ, ਕਦਾਂ ਤਾਂ ਕੈਦਾਂ ਛੁੱਟਸਨੀ? ਸਜਾਦ ਜਿੱਥੇ ਤ੍ਰਾਏ ਮਾਮਲ ਮਿਲੇ ਨਾ ਉੱਥੇ ਚੌਥਾ ਮੰਗੇ ਚਾ, ਅਤੇ ਮੇਰੀ ਮਾਂ ਬਾਪ ਅਸੀਂ ਪਿਛਲੇ ਮਾਮਲੇ, ਸਜਾਦ ਮੇਰਾ ਮਈਅਤ ਕਬਰ 'ਚੋਂ ਕੱਢ ਕੇ ਨਾ ਮੇਰੀ ਮਾਂ ਦੀ ਝੋਲੀ 'ਚ ਰੱਖੇ, ਤਾਂ ਜਿਲੇ ਵਜੇ ਨਾ ਕਰਬਲਾ ਜਿੱਥੇ ਹੋਵੇ ਨਾ ਅਸਗਰ ਅਤੇ ਅਕਬਰ ਦੀ ਕਬਰ ਭਲਾ ਵੇ ਉਹ ਧੀਆਂ ਦੇ ਪਰਦੇ ਹੋਣੇ, ਜਿੱਥੇ ਅਸਗਰ ਤੇ ਅਕਬਰ ਦੀ ਕਬਰ ਹੋਵੇ ਨਾ ਦੋਵਾਂ ਬਿਰਾਵਾਂ ਦੇ ਦਰਮਿਆਨ ਮੇਰੀ ਕਬਰ ਬਣਾਵੇ, ਅਸਗਰ ਦਾ ਗਲ ਚੁੰਮਸਾਂ ਅਕਬਰ ਦਾ ਸੀਨਾ ਚੁੰਮਸਾਂ। ਭਲਾ ਵੀ ਭਲਾ ਹੋਈ ਸਜਾਦ, ਹੁਣ ਬਾਬੇ ਦਾ ਸਰ ਮੇਰੇ ਸੀਨੇ 'ਤੇ ਰੱਖ। ਸਜਾਦ ਬਾਬੇ ਦਾ ਸਰ ਰੱਖਿਆ। ਚਾਚਾ ਯਾ 23 ਵੈਣਨ ਜਾਂ 21 ਵੈਣਨ ਜਾਂ 19 ਵੈਣਨ, ਜਿਹੜੇ ਮਾਸੂਮਾਂ ਬਾਬੇ ਨਾਲ ਗੱਲਾਂ ਕੀਤੀਆਂ, ਆਖਰੀ ਗੱਲ ਖਤਮ ਹੋ ਗਈ ਪੜ੍ਹਾਈ, ਆਖਰੀ ਗੱਲ ਚਾਚਾ ਮੇਰੇ ਪਾਸ ਵੇਖੇ, ਆਖਰੀ ਗੱਲ ਹੁਸੈਨ ਦੀ ਧੀ ਕੋਈ ਪਿਓ ਨਾਲ ਇਹੋ ਜਿਹੀ ਕੀਤੀ ਹੈ ਨਾ, ਬੀਬੀ ਰੁਬਾਬ ਦਵੈਣ ਹੈ, ਸਜਾਦ ਬਾਬੇ ਦਾ ਸਰ ਚਾ ਮੇਰੀ ਧੀ ਮਰ ਗਈ। ਕੁਰਾਨ ਦੀ ਕਸਮ ਹੈ ਕਮ ਅਜ਼ ਕਮ 5 ਮਜਲਿਸਾਂ ਆਵਣ ਚਾਚਾ, 5 ਮੈਂ ਇਸ ਬੀਬੀ ਦੇ ਦੁੱਖ ਪੜਾਂ, ਬਲਕਿ ਮੇਰਾ ਪੂਰਾ ਖਮਸਾ ਪੀਏ ਕਰੋੜ ਪੱਕੇ ਦਾ ਦਰੁਵੜ ਵੈਣ ਦਾ, ਮੈਂ 5 ਦਿਨ ਇਸ ਬੀਬੀ ਦੇ ਦੁੱਖ ਪੜੇ, ਬਾਤ ਮੁਕਾਈ ਖਲੋਤਾ, ਬਾਬੇ ਦਾ ਸਰ ਚਾਲੇ ਮੇਰੀ ਧੀ ਮਰ ਗਈ। ਸਜਾਦ ਸਰ ਚਾਇਆ, ਵੇਣ ਨੂੰ ਸੋਹਣਾ ਹੁਸਲ ਦਿਵਾਇਆ। ਤੁਸੀਂ ਇਮਤਿਹਾਨ ਲੈਂਦੇ ਹੋ ਜ਼ਾਕਰਾਂ ਦਾ, ਮੈਂ ਤੁਹਾਡਾ ਇਮਤਿਹਾਨ ਲੈਂਦਾ ਪਿਆ, ਸੋਹਣਾ ਹੁਸਲ ਸੋਹਣਾ ਹੀ ਚਾਚਾ। ਕੁਰਾਨ ਦੀ ਕਸਮ ਹੈ ਯਤੀਮਾਂ ਦੇ ਹਿੱਸੇ ਦਾ 3 ਦਿਨ ਦਾ ਪਾਣੀ ਮੰਗ ਕੇ, ਫਿਰ ਬਾਣੀ ਸ਼ਰੀਅਤ ਹੈ ਯਤੀਮਾਂ ਦੇ ਸਾਹਮਣੇ ਬਣ ਕੇ ਨਾ ਇੰਝ ਹੱਥ ਬੱਧੇ ਤੇ ਰੋ ਰੋ ਕੇ ਪਿਆ ਦਿਨ, ਪਾਣੀ ਤੁਹਾਡੇ ਹਿੱਸੇ ਦਾ ਮੇਰੀ ਭੈਣ ਮਰ ਗਈ ਹੈ, ਇਜਾਜ਼ਤ ਦਿਓ ਤੁਹਾਡੇ ਹਿੱਸੇ ਦੇ ਪਾਣੀ ਨਾਲ ਮੈਂ ਭੈਣ ਨੂੰ ਉਸਲ ਦੇਵਾਂ। ਉਸਲ ਤੋਂ ਬਾਅਦ ਸ਼ਾਮ ਦੇ ਹਰ ਘਰ 'ਚੋਂ ਹਰ ਬੰਦਾ ਹੁਸੈਨ ਦੀ ਧੀ ਵਾਸਤੇ ਕਫਨ ਬਣਵਾ ਲਿਆ। ਮੈਂ ਠੀਕ ਪੜ੍ਹੇ ਜੀ ਚਾਚਾ? ਦੇ ਨਹੀਂ, ਵਾਹ ਭਾਈ ਵਾਹ, ਵਾਹ ਭਾਈ ਵਾਹ, ਉਹ ਮਹਿਲਾ ਚੋਲਾ ਬਜ਼ੁਰਗਾਂ ਦੇ, ਉਹ ਮਹਿਲਾ ਚੋਲਾ ਇਹ ਭੈਣ ਨੂੰ ਕਫਨ ਪਵਾਏ ਕੜੀਆਂ ਵਾਲੇ ਹੱਥਾਂ 'ਤੇ, ਭੈਣ ਦਾ ਮਈਅਤ ਰੋਂਦਾ ਦੇ ਰੋ ਰੋ ਗਿਆ ਦਾਂ ਦੇ ਸਕੀਨਾ ਵਤਨ ਦੇ ਮਰਿਆ ਤੇਰੇ ਮਰਨ ਦੇ ਮੁੱਲ ਪਵੇ ਨਾ ਮੈਨੂੰ ਸ਼ਾਮ ਖਾ ਗਈ ਏ
ਹਾਏ ਕਰ ਜਾ ਹਾਏ ਕਰ ਜਾ, ਜ਼ਿੰਦਗੀ ਦਾ ਨਹੀਂ ਪਤਾ ਯਾਰ। ਇੱਕ ਵੈਣ ਪੜ੍ਹਨਾ ਮੇਰੇ ਬਜ਼ੁਰਗਾਂ ਦਾ ਮੁਸੱਲਿਆਂ ਦੇ ਚਾਚਾ ਲਿਖਿਆ ਹੋਇਆ ਵੈਣ ਹੈ। ਮੈਂ ਕੁਰਾਨ ਦੀ ਕਸਮ ਹੈ, ਜਿੱਥੇ ਹੀ ਪੜਿਆ ਬੜਾ ਗਿਰੀ ਹੋਏ ਮੇਰੇ ਭਰਾ ਇਕਬਾਲ ਦੀ ਮਜਲੇ ਸੇ, ਮੈਨੂੰ ਭਰਾ ਆਖਿਆ ਅੱਜ ਉਹ ਵੈਣ ਸੁਣਾ, ਭੇਣ ਦਾ ਮਈਆ ਚਾਈ ਵਹਿੰਦੇ, ਕਈ ਕਈ ਲਿਆ ਦਾਂਦੇ ਵਤਨ ਤੇ ਮਰਿਆ, ਤੇਰੇ ਮਰਨ ਦੇ ਮੁੱਲ ਭਵੇਂ ਨਾ ਮੈਨੂੰ ਸ਼ਾਮ ਖਾ ਗਈ ਹੈ। ਵਾਤਾ ਗਿਆ ਸਕੀਨਾ ਲਾਜੇ ਤਈ ਦਾਦੀ ਮਿਰਸੀਆ, ਦਾਦੀ ਦੇ ਸਾਹਮਣੇ ਮੇਰੀ ਗੁਰਬਤ ਦੀ ਸ਼ਿਕਾਇਤ ਨਾ ਕਰੇ। ਹਸਰਤ ਨਾ, ਹਸਰਤ ਨਾ ਚਾਚਾ ਭਰਾ ਦੀ ਹਸਰਤ ਨਾ। ਮੈਂ ਕਿੰਨੇ ਜੁਮਲਾ ਕਿਤਾਬ ਵਿੱਚ ਪੜ੍ਹੇ ਭਰਾ ਦੀ ਗੱਲ ਭੇਣ ਸੁਣੀਏ, ਮੈਂ ਤਾਂ ਕੁਰਾਨ ਦੀ ਕਸਮ ਲੁਕੈਂਦਾ ਖੜਾ ਯਾਰ। ਪਹਿਲਾ ਮਈਆ ਤੇ ਜਿਹਦੇ ਹੱਥਾਂ 'ਚ ਕੜੀਆਂ, ਪਹਿਲਾ ਚਾਵਣ ਵਾਲੇ ਜਿਹਦੇ ਹੱਥਾਂ 'ਚ ਕੜੀਆਂ, ਟਾਲੀ ਵਾਲਿਓ ਮੇਰਾ ਤੂੰ ਆਥੇ ਸਵਾਲ ਹੈ ਯਾਰ। ਐਸਾ ਘਰ ਕੋਈ ਨਹੀਂ ਜਿਸ ਘਰ ਮੌਤ ਨਾ ਆਈ ਹੋਵੇ। ਅੱਲਾਹ ਦੇ ਨਾਂ ਤੇ ਦੱਸਾਓ, ਜਿਹੜਾ ਬੰਦਾ ਜਨਾਜ਼ਾ ਲਈ ਵੇਂਦਾ ਹੋਵੇ ਕਦੀ ਕਿਸੇ ਉਸ ਨੂੰ ਮਾਰਿਆ ਹੋਵੇ? ਲਿਆ ਕੁਰਾਨ ਮੈਂ ਸੈਦ ਸਰ ਤੇ ਚਹਿਨਾ, ਸਜਾਦ ਭੇਣ ਦਾ ਮਈਅਤ ਲਈ ਵੇਂਦਾ ਆਈ, ਕੋਈ ਪੱਥਰ ਮਾਰਿਆ ਸੈਦ ਆਖੀਆ ਕੁਝ ਨਾ ਖੋ, ਮੈਂ ਗਰੀਬਾ ਮੇਰੀ ਭੇਣ ਮਰ ਗਈ ਹੈ। ਸਦਕੇ ਵੰਜਾ ਹੁਣ ਰੋਨੇ ਹੋ ਬਾਈ, ਹੁਣ ਰੋਨੇ ਹੋ, ਭਲਾ ਹੋਈ ਭਲਾ ਹੋਈ ਭਲਾ ਹੋਈ, ਧੀਆਂ ਦੇ ਪਰਦੇ ਹੋਣੀ ਖਤਮ। ਚਾਚਾ ਹੁਸੈਨ ਦੇ ਨਾਂ ਤੇ ਚਾਚਾ ਨਾਰਾਜ਼ ਨਾ, ਮੈਂ ਜ਼ਿਆਦਾ ਪੜ ਗਿਆ, ਆਪਣੇ ਉਸਤਾਦ ਨੂੰ ਮੈਂ ਜ਼ਿਆਦਾ ਦੇਰ ਬਹਾਵਣਾ ਨਹੀਂ ਚਾਹੁੰਦਾ। ਖਤਮ ਹੋ ਗਈ ਪੜ੍ਹਾਈ, ਭੇਣ ਦਾ ਮਈਆ ਜ਼ਮੀਨ ਤੇ ਰੱਖੇ। ਅਬਾ ਨਾਲ ਭੇਣ ਦੇ ਚਿਹਰੇ ਤੋਂ ਧੂੜ ਬੈਠਾ ਪੁੱਛਦੇ, ਹਸਰਤ ਬੈਠਾ ਦੱਸਦੇ, ਹਸਰਤ ਤਾਂ ਮੇਰੀ ਵੀ ਆਈ ਜਿੱਤੇ ਅੱਜ ਵਤਨ ਹੋਵੇ ਆ ਤੇਰੀ ਕਬਰ ਸੋਹਣੀ ਹੋਵੇ, ਹਰ ਰੋਜ਼ ਮੈਂ ਤੇਰੀ ਕਬਰ ਤੇ ਆਵਾਂ, ਮੈਨੂੰ ਸ਼ਾਮ ਖਾ ਗਈ ਹੈ। ਭਰਾ ਦੀ ਗੱਲ ਚਾਚਾ ਭੇਣ ਸੁਣੀਏ, ਮਾਸੂਮਾਂ ਦੇ ਲੱਭ ਹੱਲੇ ਨੇ ਮਗਰ ਆਵਾਜ਼ ਨਹੀਂ ਆਇਆ। ਸਜਾਦਾ ਦਿਨ ਕੰਨ ਲਾਵਾਂ ਸੁਣਾ ਤਾਂ ਸਹੀ, ਮੇਰੀ ਭੇਣ ਕੇ ਪਈਆ ਦੀਏ। ਸਜਾਦਾ ਦਿਨ ਜਲੇ ਮੈਂ ਕੰਨ ਲਾਏ, ਮੇਰੀ ਭੇਣ ਦੇ ਲੱਭ ਪਏ ਹਲਦੇ ਆਏ ਨਾ, ਹੌਲੇ ਹੌਲੇ ਆਵਾਜ਼ ਪਈਆਂ ਦੀ ਆਈ, ਤੈਥੇ ਰਾਜ਼ੀਆਂ ਮੈਡਾ ਥੱਕੇ ਬੈਠੇ ਹੋ ਯਾਰ। ਟਾਲੀ ਵਾਲੇ ਅਰਜ਼ਾ ਕਿਰ ਪੜਦੇ, ਜੋ ਖੱਟੀ ਖਟਾਈ ਕਬਰ ਮਿਲੀ, ਇੰਨੇ ਸੁਣਦੇ ਨਾ ਚਾਚਾ, ਹਾਰਜ਼ਾ ਕਿਰਾਲੇ ਪੜਦੇ, ਜੋ ਖੱਟੀ ਖਟਾਈ ਕਬਰ ਮਿਲੀ, ਆਪੇ ਤਾਂ ਚਾਚਾ ਨਹੀਂ ਖੱਟੀ ਤੀ, ਕਹੇ ਤਾਂ ਖੱਟੀਏ ਮਿੰਬਰ ਗਵਾਈ, ਅੱਧ ਰਾਤ ਦਾ ਟਾਈਮ ਆਈ ਕਰਬਲਾ, ਹੁਸੈਨ ਦੀ ਦਰੀ ਦੇ ਪਵਾਂ ਦੀ ਜ਼ਾਫਿਰ ਜਿਨ ਰੋਂਦਾ ਬੈਠਾ ਆਈ, ਸ਼ਬੀਰਾ ਦੇ ਜ਼ਾਫਿਰ ਮੇਰੀ ਕਬਰ ਛੋੜ, ਸ਼ਾਮ ਵਾਂਜ ਮੇਰੀ ਧੀ ਮਰ ਗਈ ਏ। ਅੱਲਮਾਨ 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 ਅੱਲਮਾਨ, ਭਲਾ ਹੋਈ ਭਲਾ ਹੋਈ ਭਲਾ ਹੋਈ ਭਲਾ ਹੋਈ, ਧੀਆਂ ਦੇ ਪਰਦੇ ਹੋ ਨਹੀਂ ਮਾਂ, ਬਿਸਮਿਲ੍ਲਾ ਕਰਾ ਚਾਚਾ, ਬਿਸਮਿਲ੍ਲਾ ਕਰ, ਹਜ਼ਾਰ ਹਜ਼ਾਰ ਬਿਸਮਿਲ੍ਲਾ ਕਰ। ਅੱਲਾ ਦੇ ਨਾਂ, ਅੱਲਾ ਦੇ ਨਾਂ, ਅੱਲਾ ਦੇ ਨਾਂ ਤੇ, ਅੱਲਾ ਦੇ ਨਾਂ ਤੇ ਮੈਂ ਹੱਥ ਬੱਧੀ ਖੜਾ ਯਾਰ, ਨਾਰਾਜ਼ ਨਾ ਹੋ, ਜ਼ਾਫਿਰ ਜਿਨ ਹੁਸੈਨ ਦੀ ਧੀ ਦੀ ਕਬਰ ਖੱਟੀ, ਬਸ ਸਜਾਦ ਭੇਣ ਦਾ ਮਈਅਤ ਚਾਹੇ, ਭੇਣ ਦਾ ਮਈਅਤ ਲੈ ਕੇ ਕਬਰ ਚ ਲਾਂਦਾ ਵਧਾਈ, ਮੂੰਹ ਦੇ ਭਾਰ ਕਬਰ ਚ ਜਾਣ ਪਏ, ਵਾਦਾ ਹੱਕਲ ਮਾਰ ਗਿਆ ਦੇ ਕੋਈ ਤਾਂ ਮੈਨੂੰ ਸ਼ਾਮ ਖਾ ਗਈ ਏ। ਬਣ ਗਈ ਚਾਚਾ ਭੇਣ ਦੀ ਕਬਰ, ਭੇਣ ਦੀ ਕਬਰ ਤੋਂ ਉੱਠੇ ਸੱਤਵੇਂ ਕਦਮ ਤੇ ਸਜਾਦ ਗਏ ਤਾਂ ਭੇਣ ਦੀ ਕਬਰ ਹਲਾ ਵੇਖਾ ਵਣ ਲੱਗ ਗਈ। ਸਜਾਦ ਆ ਦਿਨ ਮੈਂ ਵਾਪਸ ਗਿਆ, ਮੈਂ ਭੇਣ ਦੀ ਕਬਰ ਤੇ ਹੱਥ ਰੱਖਿਆ ਤੇ ਭੇਣ ਕਬਰ ਚ ਆਰਾਮ ਨਹੀਂ ਪਿਆ, ਆਦੀ ਨਹੀਂ ਸਜਾਦ ਹਰ ਮਰਨ ਵਾਲਾ ਵਸੀਤਾ ਕਰੇਂਦਾ, ਮੈਂ ਤੇਰੀ ਗਰੀਬ ਭੇਣਾ ਮੇਰੀ ਇੱਕ ਵਸੀਅਤ ਯਾਦ ਰੱਖੇ। ਸਜਾਦ ਆ ਦੇ ਕਿਹੜੀ ਵਸੀਅਤ? ਮਾਸੂਮਾਂ ਦੀ ਕਬਰ ਹਲ ਗਈ ਹੈ, ਹੌਲੇ ਹੌਲੇ ਆਵਾਜ਼ ਪਈਆਂ ਦੀ ਆਈ, ਕਬਰ ਮੇਰੀ ਤੇ